ਹਾਂਜੀ ਦੋਸਤੋ ਨਾ ਆਪਾਂ ਖੜੇ ਸੀ ਬੁਢਲਾਡਾ ਸਟੇਸ਼ਨ ਤੇ ਉੱਥੇ ਨਾ ਇੱਕ ਆਹ ਚੀਜ਼ ਬੜੀ ਸੋਹਣੀ ਦੇਖੀ। ਬਾਕੀ ਦੇਖੋ ਸਟੇਸ਼ਨਾਂ ਤੇ ਆਪਾਂ ਕਹਿੰਦੇ ਵੀ ਗੰਦ ਪਿਆ ਹੁੰਦਾ, ਪਰ ਉੱਥੇ ਇਹੋ ਜਿਹੇ ਇੰਨੇ ਵਧੀਆ ਮੁਲਾਜ਼ਮ ਤੇ ਜਿਹੜੇ ਵੀ ਕੁਦਰਤ ਨੂੰ ਪਿਆਰ ਕਰਦੇ ਹਨ, ਇਹਨਾਂ ਨੇ ਆਪਣਾ ਆਲਾ ਦੁਆਲਾ ਕਿੰਨਾ ਸਾਫ਼ ਸੁਥਰਾ ਬਣਾ ਕੇ ਰੱਖਿਆ ਹੋਇਆ। ਹਾਂਜੀ ਵੀਰ ਜੀ, ਤੁਹਾਨੂੰ ਇਹ ਸ਼ੌਂਕ ਹੈ ਇਸ ਚੀਜ਼ ਦਾ? ਇਹਦਾ ਹੀ ਹਾਂ। ਬਾਕੀ ਨਾ ਅਸੀਂ ਸਟੇਸ਼ਨਾਂ ਤੇ ਵੀ ਜਾਂਦੇ ਹਾਂ, ਪਰ ਉੱਥੇ ਇੰਨਾ ਵਧੀਆ ਨਹੀਂ ਹੁੰਦਾ, ਪਰ ਤੁਸੀਂ ਆਹ ਬੜੀ ਸੋਹਣੀ ਚੀਜ਼ ਬਣਾਈ ਹੋਈ ਹੈ ਕਿਉਂਕਿ ਯਾਤਰੀ ਆਉਂਦੇ ਆ ਸਾਹਮਣੇ ਪੇੜ ਨੂੰ ਸਾਰੇ ਅਸੀਂ ਖੁਦ ਹੀ ਤਿਆਰ ਕਰਦੇ। ਅੱਛਾ ਜੀ। ਪਰ ਇਹ ਚੀਜ਼ ਤੋਂ ਨਾ ਹਨਾ ਵੀ ਸਾਨੂੰ ਮੈਸੇਜ ਲੈਣਾ ਚਾਹੀਦਾ ਦੋਸਤੋ ਨਾ, ਵੀ ਇੰਨੇ ਚੰਗੇ ਮੁਲਾਜ਼ਮ ਸਾਨੂੰ ਮਿਲਦੇ ਆ